सत श्री अकाल, तुसीं देख रहे हो सांझा टीवी। मैं हाँ तुहाडे नाल अर्शदीप ते तुहाडा सारिਆਂ ਦਾ इस खास पेशकश ਦੇ ਵਿੱਚ स्वागत है। ਤੇ ਗੱਲਬਾਤ ਕਰਾਂਗੇ ਕੈਨੇਡਾ ਦੇ ਵਿੱਚ ਐਮਰਜੈਂਸੀ ਦੇ ਹਾਲਾਤਾਂ ਦੇ ਬਾਰੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਦੇਸ਼ ਦੇ ਅੰਦਰ ਲਾਜ਼ਮੀ ਵੈਕਸੀਨੇਸ਼ਨ ਦੇ ਖਿਲਾਫ ਹੋ ਰਹੇ ਪ੍ਰਦਰਸ਼ਨਾਂ ਨੂੰ ਰੋਕਣ ਲਈ ਜੋ ਐਮਰਜੈਂਸੀ ਐਕਟ ਨੂੰ ਲਿਆਂਦਾ ਸੀ ਉਸ ਨੂੰ ਖਤਮ ਕਰਨ ਦਾ ਹੁਣ ਐਲਾਨ ਕਰ ਦਿੱਤਾ ਹੈ। ਟਰੂਡੋ ਨੇ ਇੱਕ ਪ੍ਰੈਸ ਵਾਰਤਾ ਦੇ ਦੌਰਾਨ ਕਿਹਾ ਸਥਿਤੀ ਹੁਣ ਐਮਰਜੈਂਸੀ ਵਾਲੀ नहीं रही। ਇਹ ਹੈਰਾਨੀ ਵਾਲੀ ਗੱਲ ਜਾਪਦੀ ਹੈ। ਥੋੜੇ ਦਿਨ ਪਹਿਲਾਂ ਹੀ ਹਜੇ ਪ੍ਰਧਾਨ ਮੰਤਰੀ ਤੋਂ ਕਿਹਾ ਗਿਆ ਸੀ, ਕੱਲ ਪਰਸੋਂ ਦੀ ਗੱਲ ਹੈ ਕਿ ਕਿਹਾ ਗਿਆ ਸੀ ਕਿ ਐਮਰਜੈਂਸੀ ਵਾਲੀ ਸਥਿਤੀ ਦੇ ਵਿੱਚ ਹੈ ਕੈਨੇਡਾ, ਅਜੇ ਐਮਰਜੈਂਸੀ ਤੋਂ ਬਾਹਰ ਵਾਲੀ ਸਥਿਤੀ ਨਹੀਂ। ਤੇ ਹੁਣ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਬਿਲਕੁਲ ਉਲਟ ਬਿਆਨ ਆਉਣਾ ਕਿ ਸਥਿਤੀ ਹੁਣ ਐਮਰਜੈਂਸੀ ਵਾਲੀ ਨਹੀਂ ਰਹੀ। ਉਹਨਾਂ ਕਿਹਾ ਸਾਨੂੰ ਭਰੋਸਾ ਹੈ ਕਿ ਮੌਜੂਦਾ ਕਾਨੂੰਨ ਅਤੇ ਨਿਯਮ ਹੁਣ ਲੋਕਾਂ ਨੂੰ ਸੁਰੱਖਿਅਤ ਰੱਖਣ ਲਈ ਕਾਫੀ ਨੇ। ਟਰੂਡੋ ਨੇ ਕਿਹਾ ਕਿ ਗਵਰਨਰ ਜਨਰਲ ਆਉਣ ਵਾਲੇ ਘੰਟਿਆਂ ਵਿੱਚ ਅਧਿਕਾਰਿਕ ਤੌਰ ਤੇ ਐਮਰਜੈਂਸੀ ਦੀ ਸਥਿਤੀ ਨੂੰ ਖਤਮ ਕਰਦੇ ਹੋਏ ਰੱਦ ਕਰਨ ਦੇ ਲਈ ਦਸਤਖਤ ਕਰਨਗੇ। 14 ਫਰਵਰੀ, ਤੁਹਾਨੂੰ ਯਾਦ ਹੋਣਾ ਹੈ ਕਿ 14 ਫਰਵਰੀ ਨੂੰ ਇਸ ਐਕਟ ਨੂੰ ਲਾਗੂ ਕਰਨ ਦਾ ਸਰਕਾਰ ਦਾ ਫੈਸਲਾ ਕਾਫੀ ਵਿਵਾਦ ਤੇ ਆਲੋਚਨਾ ਦਾ ਕਾਰਨ ਬਣ ਗਿਆ ਸੀ। 1988 ਦੇ ਵਿੱਚ ਸੰਸਦ ਦੁਆਰਾ ਪਾਸ ਕੀਤੇ ਜਾਣ ਤੋਂ ਬਾਅਦ ਇਸ ਐਕਟ ਦੀ ਕਦੇ ਵੀ ਵਰਤੋਂ ਨਹੀਂ ਕੀਤੀ ਗਈ ਸੀ। ਇਸ ਐਕਟ ਨੇ ਅਧਿਕਾਰੀਆਂ ਨੂੰ ਅਸਥਾਈ ਸ਼ਕਤੀਆਂ ਦਿੱਤੀਆਂ, ਜਿਸ ਵਿੱਚ ਪ੍ਰਦਰਸ਼ਨਕਾਰੀਆਂ ਦੇ ਬੈਂਕ ਖਾਤਿਆਂ ਅਤੇ ਕ੍ਰੈਡਿਟ ਕਾਰਡਾਂ ਨੂੰ ਫ੍ਰੀਜ਼ ਕਰਨ ਦੀ ਯੋਗਤਾ ਵੀ ਸ਼ਾਮਲ ਸੀ। ਪਰ ਹੁਣ ਇਹ ਐਮਰਜੈਂਸੀ ਖਤਮ ਕਰ ਦਿੱਤੀ ਗਈ ਹੈ। We were very clear that the use of the Emergencies Act would be limited in time. And today, after careful consideration, we're ready to confirm that the situation is no longer an emergency. Therefore, the federal government will be ending the use of the Emergencies Act. We are confident that existing laws and bylaws are now sufficient to keep people safe. A joint committee of parliamentarians will be struck to review the declaration of emergency. Within 60 days, there will be an inquiry into the circumstances that led to the Emergencies Act being invoked. It will look at how we got there and why it was required. It could look at policing. The inquiry could also examine the funding, influence, and disinformation that supported the illegal blockades and occupations, both foreign and domestic. Going forward, it'll be important that we gain a fuller understanding of what gave rise to this kind of disregard for laws and threat to our democracy. We need to make sure our institutions are prepared and ready in the future. While the immediate emergency situation is over, this issue won't just go away. ਪ੍ਰਧਾਨ ਮੰਤਰੀ ਨੇ ਪੁਸ਼ਟੀ ਕੀਤੀ ਕਿ ਇਸ ਐਕਟ ਨੂੰ ਲਾਗੂ ਕਰਨ ਦੇ ਸਰਕਾਰ ਦੇ ਫੈਸਲੇ ਅਤੇ ਉਸ ਤੋਂ ਬਾਅਦ ਦੀ ਪੁਲਿਸ ਕਾਰਵਾਈ ਦੀ ਜਾਂਚ 60 ਦਿਨਾਂ ਦੇ ਅੰਦਰ ਸ਼ੁਰੂ ਹੋ ਜਾਵੇਗੀ। ਉਹਨਾਂ ਕਿਹਾ ਕਿ ਸੰਸਦ ਮੈਂਬਰ ਅਗਲੇ ਹਫ਼ਤੇ ਇਸ ਸਮੀਖਿਆ ਦੀ ਨਿਗਰਾਨੀ ਦੇ ਲਈ ਇੱਕ ਕਮੇਟੀ ਸਥਾਪਿਤ ਕਰਨਗੇ। ਕੰਜ਼ਰਵੇਟਿਵਸ ਤੇ ਬਲਾਕ ਵੱਖ-ਵੱਖ ਪਾਰਟੀ ਦੇ ਐਮਪੀਜ਼ ਨੇ ਹਾਊਸ ਆਫ ਕਾਮਨਸ ਵਿੱਚ ਇਸ ਐਕਟ ਦੇ ਵਿਰੋਧ ਵਿੱਚ ਵੋਟ ਪਾਈ ਸੀ, ਜਦਕਿ ਐਨਡੀਪੀਜ਼ ਦੇ ਹੱਕ ਵਿੱਚ ਭੁਗਤੀ ਸੀ। ਇਸ ਐਕਟ ਦੇ ਹੱਕ ਵਿੱਚ 185 ਜਦਕਿ ਵਿਰੋਧ ਵਿੱਚ 151 ਵੋਟਾਂ ਪਈਆਂ ਸਨ। ਕੈਨੇਡੀਅਨ ਸਿਵਲ ਲਿਬਰਟੀ ਐਸੋਸੀਏਸ਼ਨ ਸਮੇਤ ਹੋਰ ਆਲੋਚਕਾਂ ਨੇ ਕਿਹਾ ਇਸ ਐਕਟ ਦੀ ਵਰਤੋਂ ਬੇਲੋੜੀ ਸੀ ਕਿਉਂਕਿ ਵਿਰੋਧ ਪ੍ਰਦਰਸ਼ਨ ਕੋਈ ਰਾਸ਼ਟਰੀ ਐਮਰਜੈਂਸੀ ਨਹੀਂ ਸੀ। ਤੇ ਟਰੂਡੋ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕਰ ਆਖਿਆ ਕਿ ਸਰਕਾਰ ਨੇ ਐਕਟ ਲਾਗੂ ਕਰਨ ਮੌਕੇ ਸਾਰੀ ਪ੍ਰਕਿਰਿਆ ਦੀ ਪਾਲਣਾ ਕੀਤੀ ਹੈ। ਐਕਟ ਲਾਗੂ ਕਰਨ ਲਈ ਵੋਟ ਵੀ ਹੋ ਚੁੱਕੀ ਹੈ ਜੋ ਐਕਟ ਦੇ ਪੱਖ ਵਿੱਚ ਰਹੀ। ਪ੍ਰਧਾਨ ਮੰਤਰੀ ਨੇ ਆਖਿਆ ਕਿ ਇਸ ਐਕਟ ਨੂੰ ਇਨਵੋਕ ਕਰਦੇ ਹੋਏ 30 ਦਿਨ ਦੀ ਸਮਾਂ ਸੀਮਾ ਰੱਖੀ ਗਈ ਸੀ। ਪਰ ਟਰੂਡੋ ਨੇ ਨਾਲ ਹੀ ਆਖਿਆ ਕਿ ਅਸੀਂ ਜਾਣਦੇ ਸੀ ਸਥਿਤੀ ਤੇ ਕਾਬੂ ਪਾਉਣ ਦੇ ਨਾਲ ਹੀ ਇਸ ਐਕਟ ਨੂੰ ਹਟਾ ਲਿਆ ਜਾਵੇਗਾ। ਉਹਨਾਂ ਕਿਹਾ ਕਿ ਸਰਕਾਰ ਨੂੰ ਭਰੋਸਾ ਹੈ ਕਿ ਹਾਲ ਦੀ ਘੜੀ ਜੋ ਸਥਿਤੀ ਹੈ ਉਸ ਵਿੱਚ ਮੌਜੂਦਾ ਕਾਨੂੰਨ ਤੇ ਬਾਇਲਾ ਲੋਕਾਂ ਨੂੰ ਸੁਰੱਖਿਅਤ ਰੱਖਣ ਲਈ ਕਾਫੀ ਹਨ। ਟਰੂਡੋ ਨੇ ਆਖਿਆ ਇਸ ਫੈਸਲਾ ਸੋਚ ਸਮਝ ਕੇ ਲਿਆ ਗਿਆ। ਟਰੂਡੋ ਨੇ ਲੋਕਾਂ ਨੂੰ ਸਾਵਧਾਨ ਕੀਤਾ ਕਿ ਪੁਲਿਸ ਹੁਣ ਵੀ ਗੈਰ ਕਾਨੂੰਨੀ ਐਕਟੀਵਿਟੀਜ਼ ਤੇ ਸਖਤੀ ਵਰਤੇਗੀ ਤੇ ਲੋਕਾਂ ਦੀ ਸੁਰੱਖਿਆ ਨੂੰ ਪੁਖਤਾ ਕੀਤਾ ਜਾਵੇਗਾ। ਟਰੂਡੋ ਨੇ ਇਹ ਵੀ ਆਖਿਆ ਕਿ ਪਾਰਲੀਮੈਂਟਰੀਅਨਸ ਦੀ ਇੱਕ ਜੁਆਇੰਟ ਕਮੇਟੀ ਗਠਿਤ ਕੀਤੀ ਜਾਵੇਗੀ ਜੋ ਜਾਂਚ ਕਰੇਗੀ ਕਿ ਆਖਿਰ ਇਸ ਐਕਟ ਨੂੰ ਲਾਗੂ ਕਰਨ ਦੀ ਲੋੜ ਹੀ ਕਿਉਂ ਪਈ। ਇਸ ਦੌਰਾਨ ਪੁਲਿਸ ਐਕਟੀਵਿਟੀ ਤੇ ਵੀ ਗੌਰ ਕੀਤਾ ਜਾਵੇਗਾ। ਟਰੂਡੋ ਨੇ ਆਖਿਆ ਕਿ ਯਾਦ ਰੱਖਣ ਦੀ ਲੋੜ ਹੈ ਕਿ ਲੜਾਈ ਵਾਇਰਸ ਦੇ ਨਾਲ ਹੈ, ਇੱਕ ਦੂਜੇ ਨਾਲ ਨਹੀਂ। And local authorities if and when needed. And I want to reassure Canadians. Law enforcement agencies are prepared to deal with anyone engaging in unlawful or dangerous activities. Police officers will continue to be there to protect our streets and neighborhoods within their jurisdictions. Aujourd'hui, après avoir soigneusement examiné la situation, on constate qu'on n'est plus en situation
d'urgence. see that we are no C'est pourquoi longer le in an gouvernement emergency fédéral situation, met and this fin is why the à federal la loi government sur les mesures is putting an d'urgence. end to the On Emergencies juge Act. maintenant que We les feel lois en place sont that the suffisantes pour assurer la legislation in sécurité place de is la sufficient to population. guarantee the public's Évidemment, safety. on va continuer de Obviously, soutenir les we're autorités going to locales et continue provinciales au to besoin. support local Je veux rassurer les authorities, but I Canadiens. want to reassure Les Canadians. autorités sont prêtes à intervenir auprès de Authorities are toute ready personne to qui intervene prendrait part à des activités illégales against et anyone who is dangereuses. undertaking Dans illegal, le respect dangerous de leurs activities. compétences, les policiers vont continuer The de police will protéger continue nos rues, to nos protect quartiers, our streets, notre pays. our neighborhoods, and our Going country. forward, it'll be important that we gain a fuller understanding of what gave rise to this kind of disregard for laws and threat to our democracy. We need to make sure our institutions are prepared and ready in the future. I think people understand that there was a lot of anger and a lot of frustration directed at governments, directed at our democracy, directed at public health measures that were part of these blockades and these occupations, and those haven't ended. But allow me to be very clear. People are allowed to express their disagreements. People will always have the right to free expression, always have the right to freedom of assembly in this country. What you don't have the right to do is to blockade your fellow citizens, to cause pain and disruption in the daily lives of thousands upon thousands of Canadians, to put jobs at risk across southwestern Ontario and indeed the whole country. That's not a right people have, and that is something that we're going to continue to be very strong and vigilant against. 3 ਹਫ਼ਤਿਆਂ ਤੋਂ ਵੱਧ ਦੇ ਸਮੇਂ ਲਈ ਡਾਊਨਟਾਊਨ ਆਟਵਾ ਵਿੱਚ ਚੱਲੇ ਮੁਜ਼ਾਹਰਿਆਂ ਕਾਰਨ ਸਿਟੀ ਨੂੰ $30 ਮਿਲੀਅਨ ਤੋਂ ਵੱਧ ਦਾ ਖਰਚਾ ਆਇਆ ਹੈ। 28 ਜਨਵਰੀ ਤੋਂ ਸ਼ੁਰੂ ਹੋਏ ਮੁਜ਼ਾਹਰਿਆਂ ਕਾਰਨ ਹਰ ਰੋਜ਼ ਤਕਰੀਬਨ $1 ਮਿਲੀਅਨ ਦਾ ਵਾਧੂ ਖਰਚਾ ਹੋਇਆ, ਜਿਸ ਵਿੱਚ $8 ਲੱਖ ਦੀ ਲਾਗਤ ਵਾਧੂ ਪੁਲਿਸ ਬੰਦੋਬਸਤ ਤੇ ਆਈ ਤੇ $2 ਲੱਖ ਦੇ ਕਰੀਬ ਦੀ ਲਾਗਤ ਬਾਕੀ ਸਿਟੀ ਪ੍ਰਸ਼ਾਸਨ ਲਈ ਦਰਜ ਹੋਈ। ਬੀਤੇ ਸ਼ੁੱਕਰਵਾਰ ਨੂੰ ਪੁਲਿਸ ਕਾਰਵਾਈ ਨੂੰ ਅੰਜਾਮ ਦੇਣ ਦੇ ਲਈ ਸੈਂਕੜੇ ਪੁਲਿਸ ਅਧਿਕਾਰੀਆਂ ਨੂੰ ਤੈਨਾਤ ਕੀਤਾ ਗਿਆ ਸੀ, ਜਿਸ ਤੋਂ ਬਾਅਦ ਲਾਗਤਾਂ ਵਿੱਚ ਜ਼ਬਰਦਸਤ ਵਾਧਾ ਹੋਇਆ। ਆਟਵਾ ਸਿਟੀ ਕੌਂਸਲ ਦੇ ਮੈਨੇਜਰ ਸਟੀਵ ਕੈਨਲੈਕਸ ਨੇ ਕਿਹਾ ਕਿ ਬੀਤੇ ਵੀਕਐਂਡ ਜਦੋਂ ਅਸੀਂ ਪੁਲਿਸ ਆਫੀਸਰਜ਼ ਨੂੰ ਬੁਲਾਇਆ ਅਤੇ ਉਹਨਾਂ ਨੂੰ ਇੱਥੇ ਰੱਖਣ ਲਈ ਉਹਨਾਂ ਦੇ ਰਹਿਣ ਖਾਣ ਆਉਣ ਜਾਣ ਤੇ ਬਾਕੀ ਖਰਚਿਆਂ ਦਾ ਪ੍ਰਬੰਧ ਕੀਤਾ ਤਾਂ ਉਸ ਤੋਂ ਬਾਅਦ ਸਾਡੀ ਲਾਗਤ ਵਿੱਚ ਜ਼ਬਰਦਸਤ ਉਛਾਲ ਆਇਆ। ਆਟਵਾ ਪੁਲਿਸ ਅਤੇ ਸਿਟੀ ਦੋਵੇਂ ਹੀ ਪ੍ਰਦਰਸ਼ਨਾਂ ਦੀ ਸ਼ੁਰੂਆਤ ਤੋਂ ਹੀ ਆਪਣੇ ਖਰਚਿਆਂ ਨੂੰ ਨਿਯੰਤਰਣ ਵਿੱਚ ਰੱਖਣ ਦੀ ਕੋਸ਼ਿਸ਼ ਕਰ ਰਹੇ ਹਨ, ਪਰ ਉਹਨਾਂ ਦੀ ਲਾਗਤ ਲਗਾਤਾਰ ਵਧ ਰਹੀ ਹੈ। ਸਟੀਵ ਨੇ ਆਖਿਆ ਕਿ ਇਹ ਆਪਰੇਸ਼ਨ ਅਜੇ ਵੀ ਜਾਰੀ ਹੈ, ਖਤਮ ਨਹੀਂ ਹੋਇਆ। ਸਾਡੀ ਪੁਲਿਸ ਦੀ ਮਦਦ ਲਈ ਮੁਲਕ ਭਰ ਦੀਆਂ ਪੁਲਿਸ ਏਜੰਸੀਜ਼ ਤੋਂ ਸਟਾਫ ਮੌਜੂਦ ਹੈ। ਅਸੀਂ ਅਜੇ ਵੀ ਸਟੈਂਡ ਬਾਈ ਤੇ ਹਾਂ ਕਿ ਕਿਤੇ ਇਹ ਦੁਬਾਰਾ ਨਾ ਹੋ ਜਾਵੇ। ਉਹਨਾਂ ਨੇ ਕਿਹਾ ਕਿ ਅਗਲੇ ਹਫ਼ਤੇ ਤੱਕ ਲਾਗਤਾਂ ਬਾਰੇ ਥੋੜਾ ਹੋਰ ਸਟੀਕ ਅਨੁਮਾਨ ਮੌਜੂਦ ਹੋਣ ਦੀ ਸੰਭਾਵਨਾ ਬਣੀ ਹੋਈ ਹੈ। I want to begin by thanking downtown residents for their continued patience. They woke up this morning to fencing and a very heavy police presence through the downtown core. While I know that everyone is pleased to see many of the unlawful protesters are gone, this is not the normal state of our city. Despite the successes of the past few days, we still require these measures to prevent unlawful protesters from returning. After a successful series of operations yesterday, the number of unlawful protesters has dramatically declined in the last 24 hours. City crews are clearing and plowing the affected areas. At this time, checkpoints remain throughout the city. We ask residents to respect these checkpoints and the officers who are working there. We continue to advise unlawful protesters that they must leave the area immediately or they may face arrest. This morning, 4 people entered into a secure area and were arrested. We continue to monitor unlawful protester activity across the city and within the region. We are seeing the site at Coventry Road currently being dismantled. At this time, 191 people have been arrested. 107 people have been charged, and in total, 389 criminal charges have been laid so far. These charges include obstructing police, disobeying a court order, assault,
mischief, possessing a weapon, and assaulting a police officer. I can tell you that the RCMP and OPP will be present with us till the end of this operation. And we're not done this operation yet. There is another phase that will identify how we maintain the streets, how we eventually demobilize once we've identified that there is no threat of further protests coming to our city. We aren't there yet. We will, over the next several days, identify what the posture of the police services will look like to see how we maintain a presence and make sure that nobody returns to occupy our streets again. ਦੂਜੇ ਪਾਸੇ ਸਿਟੀ ਸਟਾਫ ਪਿਛਲੇ ਕਈ ਹਫ਼ਤਿਆਂ ਤੋਂ ਓਵਰਟਾਈਮ ਕੰਮ ਕਰ ਰਿਹਾ ਪ੍ਰਦਰਸ਼ਨਕਾਰੀਆਂ ਨੂੰ ਡਾਊਨਟਾਊਨ ਤੋਂ ਬਾਹਰ ਕਰਨ ਦੇ ਲਈ ਪੈਰਾਮੈਡਿਕਸ ਅਤੇ ਫਾਇਰ ਸਰਵਿਸਿਜ਼ ਨੇ ਪੁਲਿਸ ਨਾਲ ਹੱਥ ਵੰਡਾਇਆ ਸੀ ਇਸ ਤੋਂ ਇਲਾਵਾ ਸੋਸ਼ਲ ਸਰਵਿਸ ਸਟਾਫ ਵੀ ਜ਼ਰੂਰਤਮੰਦ ਲੋਕਾਂ ਤੱਕ ਪਹੁੰਚ ਯਕੀਨੀ ਬਣਾਉਣ ਦੇ ਲਈ ਵਾਧੂ ਕੰਮ ਕਰ ਰਿਹਾ ਸੀ ਸਿਟੀ ਸੋਲਿਸਿਟਰ ਡੇਵਿਡ ਵਾਈਟ ਨੇ ਅਜਿਹੇ ਰਾਹ ਤਲਾਸ਼ ਲੈਣ ਦੇ ਲਈ ਵੀ ਕਿਹਾ ਕਿ ਪ੍ਰਦਰਸ਼ਨਕਾਰੀਆਂ ਤੋਂ ਖਰਚਿਆਂ ਦੀ ਭਰਪਾਈ ਕਰਵਾਉਣ ਜਿਵੇਂ ਉਹਨਾਂ ਦੇ ਜ਼ਬਤ ਕੀਤੇ ਵਾਹਨ ਵੇਚਣ ਦਾ ਕੋਈ ਵਿਕਲਪ ਹੋ ਸਕਦਾ ਜਾਂ ਨਹੀਂ ਔਟਵਾ ਦੇ ਮੇਅਰ ਜਿਮ ਵਾਟਸਨ ਆਸਵੰਦ ਹਨ ਕਿ ਸੂਬਾ ਤੇ ਫੈਡਰਲ ਸਰਕਾਰ ਭੁਗਤਾਨ ਵਿੱਚ ਉਹਨਾਂ ਦੀ ਮਦਦ ਕਰਨਗੀਆਂ ਉਹਨਾਂ ਕਿਹਾ ਸਾਨੂੰ ਪੂਰੀ ਉਮੀਦ ਹੈ ਉਹ ਖਰਚੇ ਪੂਰੇ ਕਰਨ ਵਿੱਚ ਸਾਡੀ ਮਦਦ ਕਰਨਗੇ ਉਹਨਾਂ ਦਾ ਰਿਸਪਾਂਸ ਕਾਫੀ ਪੋਜ਼ਿਟਿਵ ਰਿਹਾ ਉਹ ਸਮਝਦੇ ਨੇ ਕਿ ਅਸੀਂ ਇੱਕ ਵਿਲੱਖਣ ਸਥਿਤੀ ਵਿੱਚ ਘਿਰੇ ਹੋਏ ਹਾਂ ਹੁਣ ਜੇ ਸਾਰੀ ਸਥਿਤੀ ਦਾ ਅੰਦਾਜ਼ਾ ਲਗਾਈਏ ਤਾਂ ਦੇਸ਼ ਵਿੱਚ ਲਾਜ਼ਮੀ ਵੈਕਸੀਨ ਦੇ ਖਿਲਾਫ ਹੋ ਰਹੇ ਪ੍ਰਦਰਸ਼ਨਾਂ ਨੂੰ ਰੋਕਣ ਦੇ ਲਈ ਫੈਡਰਲ ਲਿਬਰਲ ਸਰਕਾਰ ਵੱਲੋਂ ਲਿਆਂਦਾ ਐਮਰਜੈਂਸੀ ਐਕਟ ਐਨਟੀਪੀ ਦੇ ਸਮਰਥਨ ਨਾਲ ਹਾਊਸ ਆਫ ਕਾਮਨਸ ਵਿੱਚ ਪਾਸ ਹੋ ਗਿਆ ਸੀ ਤੇ ਇਹ ਐਕਟ ਵਿਰੋਧ ਪ੍ਰਦਰਸ਼ਨ ਦੇ ਨਾਲ ਨਜਿੱਠਣ ਲਈ ਫੈਡਰਲ ਸਰਕਾਰ ਨੂੰ ਵਾਧੂ ਸ਼ਕਤੀਆਂ ਪ੍ਰਦਾਨ ਕਰਦਾ ਹੈ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਲੰਘੇ ਹਫ਼ਤੇ ਦਾ ਐਲਾਨ ਕੀਤਾ ਗਿਆ ਸੀ ਭਾਵੇਂ ਕਿ ਸਰਕਾਰ ਨੂੰ ਵਾਧੂ ਸ਼ਕਤੀਆਂ ਉਦੋਂ ਹੀ ਮਿਲ ਗਈਆਂ ਸੀ ਪਰ ਇੱਕ ਹਫ਼ਤੇ ਦੇ ਅੰਦਰ ਅੰਦਰ ਇਸ ਦਾ ਹਾਊਸ ਆਫ ਕਾਮਨਸ ਵਿੱਚ ਵੀ ਪਾਸ ਹੋਣਾ ਲਾਜ਼ਮੀ ਸੀ ਹਾਊਸ ਅੰਦਰ ਕੰਜ਼ਰਵੇਟਿਵ ਐਮਪੀਜ਼ ਨੇ ਵਿਰੋਧ ਵਿੱਚ ਨਾਅਰੇਬਾਜ਼ੀ ਕੀਤੀ ਜਦਕਿ ਐਨਡੀਪੀ ਸੰਸਦ ਮੈਂਬਰ ਮਤੇ ਦੇ ਹੱਕ ਵਿੱਚ ਵੋਟ ਪਾਉਣ ਦੇ ਲਈ ਖੜੇ ਹੋਏ ਕੰਜ਼ਰਵੇਟਿਵ ਤੇ ਬਲਾਕ ਵੱਖ-ਵੱਖ ਪਾਰਟੀ ਦੇ ਐਮਪੀਜ਼ ਦੀ ਉਹਨਾਂ ਦੇ ਹੱਕ ਵਿੱਚ ਖੜਨ ਦੀ ਸ਼ਲਾਘਾ ਕੀਤੀ ਇਸ ਐਕਟ ਦੇ ਹੱਕ ਵਿੱਚ 185 ਜਦਕਿ ਵਿਰੋਧ ਦੇ ਵਿੱਚ 151 ਵੋਟਾਂ ਪਈਆਂ ਸੀ ਇਹ ਐਕਟ ਪਾਸ ਹੁੰਦੇ ਹੀ ਅੰਤਰਿਮ ਕੰਜ਼ਰਵੇਟਿਵ ਲੀਡਰ ਕੈਂਡਿਸ ਬਰਗਰ ਨੇ ਇਸ ਐਕਟ ਦੇ ਖਿਲਾਫ ਇੱਕ ਮਤਾ ਲਿਆਉਣ ਦੀ ਮੰਗ ਕੀਤੀ ਪਰ ਉਹਨਾਂ ਦੇ ਮੋਸ਼ਨ ਨੂੰ ਰੱਦ ਕਰ ਦਿੱਤਾ ਗਿਆ Thank you, Mr. Speaker. I just want to make sure you know that I vote no to this motion. Mr. McLean, against, called. Monsieur Singh. I vote for the motion. Shame. Mr. Singh, pour. Ms. Thomas. Mr. Speaker, I want to confirm that my vote is no. Mrs. Thomas, against, called. Ms. Goodridge. Thank you, Mr. Speaker. I would like to confirm that my vote is no. Confirmed. It is confirmed. Mr. Genius. Thank you, Mr. Chair. I want to confirm that my vote was cast as a nay. It is registered. Mr. Redekop. Thank you, Mr. Speaker. I just too want to confirm that my vote was cast as a negative nay. Your vote was registered as nay. Mr. Stewart. Mr. Stewart. Okay, maybe we'll go back. Ms. Kwan. Thank you, Mr. Speaker. My voting app was not working, and I vote yes. Ms. Kwan, pour. Ms. Gray. Mr. Speaker, I vote no. That is confirmed. That is confirmed. Mr. Tolney. Mr. Speaker, I'd like to confirm that my vote was a nay. Your vote was registered as nay. Mr. Viss. Mr. Speaker, I confirm that my vote was nay. ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਫੈਸਲੇ ਦਾ ਬਚਾਅ ਕਰਦੇ ਨਜ਼ਰ ਆਏ ਤੇ ਉਹਨਾਂ ਕਿਹਾ ਕਿ ਸਾਰੇ ਕੈਨੇਡੀਅਨਸ ਦੇ ਭਲੇ ਲਈ ਇਹ ਨਾਕੇਬੰਦੀਆਂ ਤੇ ਕਬਜ਼ਿਆਂ ਨੂੰ ਰੋਕਣਾ ਹੋਵੇਗਾ ਤੇ ਸਰਹੱਦਾਂ ਨੂੰ ਖੋਲ੍ਹਣਾ ਹੋਵੇਗਾ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਰਹੱਦ ਪਾਰ ਆਉਣ ਜਾਣ ਵਾਲੇ ਟਰੱਕ ਡਰਾਈਵਰਾਂ ਦੇ ਲਈ 15 ਜਨਵਰੀ ਤੋਂ ਲਾਗੂ ਹੋਈ ਲਾਜ਼ਮੀ ਵੈਕਸੀਨੇਸ਼ਨ ਦੀ ਸ਼ਰਤ ਦੇ ਵਿਰੋਧ ਵਿੱਚ ਟਰੱਕ ਡਰਾਈਵਰਸ ਵੱਲੋਂ ਰੋਸ ਰੈਲੀ ਕੀਤੀ ਗਈ ਇਸ ਨੂੰ ਫਰੀडम ਰੈਲੀ ਦਾ ਨਾਂ ਦਿੱਤਾ ਗਿਆ ਇਸ ਤੋਂ ਬਾਅਦ ਇਹ ਪ੍ਰਦਰਸ਼ਨ ਲਗਾਤਾਰ ਫੈਲ ਗਿਆ
ਨਿਯਮਾਂ ਦੇ ਮੁਤਾਬਿਕ ਕੈਨੇਡਾ ਦਾਖਲ ਹੋਣ ਤੋਂ ਪਹਿਲਾਂ ਮੋਲੀਕਿਊਲਰ ਕੋਵਿਡ-19 ਟੈਸਟ ਅਤੇ 2 ਹਫ਼ਤਿਆਂ ਦੇ ਕੁਆਰੰਟਾਈਨ ਤੋਂ ਬਚਣ ਦੇ ਲਈ ਕੈਨੇਡੀਅਨ ਟਰੱਕ ਡਰਾਈਵਰਜ਼ ਨੂੰ ਮੁਕੰਮਲ ਵੈਕਸੀਨੇਸ਼ਨ ਕਰਾਉਣਾ ਜ਼ਰੂਰੀ ਸੀ। ਹੁਣ ਸੰਸਦ ਵਿੱਚ VOTING ਤੋਂ ਪਹਿਲਾਂ ਕੈਂਡਿਸਬਰਗਰ ਨੇ NDP ਲੀਡਰ ਜਗਮੀਤ ਸਿੰਘ ਨੂੰ ਅਪੀਲ ਕੀਤੀ ਸੀ ਕਿ ਉਹ ਇਸ ਐਕਟ ਦੇ ਖਿਲਾਫ VOTING ਵਿੱਚ ਉਹਨਾਂ ਦੀ ਪਾਰਟੀ ਨੂੰ ਸਮਰਥਨ ਦੇਣ। NDP ਲੀਡਰ ਜਗਮੀਤ ਸਿੰਘ ਨੇ ਹਾਊਸ ਆਫ ਕਾਮਨਸ ਦੇ ਵਿੱਚ ਬੋਲਦਿਆਂ ਕਿਹਾ, ਅਸੀਂ ਬਹੁਤ ਸਾਰੇ ਕੈਨੇਡੀਅਨਸ ਦੀ ਇਹ ਚਿੰਤਾ ਸਮਝਦੇ ਹਾਂ ਕਿ ਸਰਕਾਰ ਐਮਰਜੈਂਸੀ ਐਕਟ ਦੀਆਂ ਸ਼ਕਤੀਆਂ ਦੀ ਦੁਰਵਰਤੋਂ ਕਰ ਸਕਦੀ ਹੈ। ਜੇਕਰ ਕਿਸੇ ਵੀ ਸਮੇਂ ਸਾਨੂੰ ਅਜਿਹਾ ਲੱਗਿਆ ਤਾਂ ਅਸੀਂ ਆਪਣਾ ਸਮਰਥਨ ਵਾਪਸ ਲੈ ਲਵਾਂਗੇ। ਨਿਯਮਾਂ ਮੁਤਾਬਿਕ ਇਹ ਐਕਟ 30 ਦਿਨਾਂ ਦੇ ਲਈ ਲਾਗੂ ਰਹਿ ਸਕਦਾ ਹੈ। ਇਹ ਐਕਟ 14 ਫਰਵਰੀ ਨੂੰ ਲਿਆਂਦਾ ਗਿਆ ਸੀ। NDP ਲੀਡਰ ਜਗਮੀਤ ਸਿੰਘ ਨੇ ਕਿਹਾ ਕਿ ਉਹ ਲੰਮੇ ਸਮੇਂ ਤੱਕ ਇਸ ਦੀ ਵਰਤੋਂ ਦਾ ਸਮਰਥਨ ਨਹੀਂ ਕਰਨਗੇ। NDP ਨੇ ਸਰਕਾਰ ਤੋਂ MPs ਨੂੰ ਇਸ ਬਾਬਤ ਨਿਯਮਿਤ ਅਪਡੇਟ ਦੇਣ ਦੀ ਮੰਗ ਕੀਤੀ ਸੀ। ਕੰਜ਼ਰਵੇਟਿਵ ਤੇ ਬਲਾਕ ਕਿਬਕਵਾ ਵੱਲੋਂ ਇਸ ਐਕਟ ਦੇ ਵਿਰੋਧ ਕਰਨ ਤੇ ਲਿਬਰਲ MP ਕੈਵਿਨ ਲੈਮੂਰ ਨੇ ਇਸ ਨੂੰ ਅਪਵਿੱਤਰ ਗੱਠਜੋੜ ਕਰਾਰ ਦਿੱਤਾ ਸੀ। ਕੰਜ਼ਰਵੇਟਿਵ MP ਪੀਅਰ ਪੋਲੀਵਰ ਜੋ ਆਪਣੀ ਪਾਰਟੀ ਦੀ ਲੀਡਰਸ਼ਿਪ ਦੀ ਮੰਗ ਕਰ ਰਹੇ ਹਨ ਨੇ ਪ੍ਰਧਾਨ ਮੰਤਰੀ ਟਰੂਡੋ ਤੇ ਇਸ ਮੌਕੇ ਦਾ ਸਿਆਸੀ ਲਾਭ ਲੈਣ ਦੇ ਦੋਸ਼ ਵੀ ਲਗਾਏ। ਬਲਾਕ ਕਿਬਕਵਾ ਲੀਡਰ ਈਵ ਫ੍ਰੈਂਸ਼ਵਾ ਬਲਾਂਸ਼ੇ ਨੇ ਕਿਹਾ ਕਿ ਸਰਕਾਰ ਨੂੰ ਐਮਰਜੈਂਸੀ ਐਕਟ ਨੂੰ ਲਾਗੂ ਕਰਨ ਦੀ ਲੋੜ ਨਹੀਂ ਸੀ। ਬਲਾਂਸ਼ੇ ਨੇ ਕਿਹਾ ਕਿ ਪੁਲਿਸ ਨੇ ਆਪਣਾ ਕੰਮ ਕੀਤਾ ਹੈ, ਇਹ ਇੱਕ ਸ਼ਾਨਦਾਰ ਕੰਮ ਹੈ ਜੋ ਪਿਛਲੇ ਕੁਝ ਦਿਨਾਂ ਦੇ ਵਿੱਚ ਇੱਥੇ ਹੋਇਆ। ਇਹ ਆਪਣੇ ਆਪ ਵਿੱਚ ਇਸ ਗੱਲ ਦਾ ਸਬੂਤ ਹੈ ਕਿ ਇਸ ਕਾਨੂੰਨ ਦੀ ਵੀ ਵਰਤੋਂ ਨਹੀਂ ਹੋਣੀ ਚਾਹੀਦੀ। ਸੋ ਇਸ ਦਾ ਵਿਰੋਧ ਹਰ ਕੋਈ ਪਾਰਟੀ ਕਰ ਰਹੀ ਸੀ। ਜਿੱਥੇ NDP ਨੇ ਇਹਦਾ ਸਮਰਥਨ ਕਰਨ ਦੀ ਗੱਲ ਕਹੀ ਤਾਂ ਉਹਨਾਂ ਨੇ ਕਿਹਾ ਕਿ ਜੇ ਸਰਕਾਰ ਇਹਦਾ ਫਾਇਦਾ ਉਠਾਉਂਦੀ ਹੈ ਤਾਂ ਅਸੀਂ ਇਹ ਆਪਣਾ ਸਮਰਥਨ ਵਾਪਸ ਲੈ ਲਵਾਂਗੇ। ਪਰ ਹੁਣ ਅੱਜ ਜਸਟਿਨ ਟਰੂਡੋ ਇਹ ਕਹਿ ਰਹੇ ਨੇ ਕਿ ਹੁਣ ਐਮਰਜੈਂਸੀ ਵਾਲੀ ਸਥਿਤੀ ਨਹੀਂ। ਹੁਣ ਉਹਨਾਂ ਪ੍ਰਦਰਸ਼ਨਕਾਰੀਆਂ ਦਾ ਕੀ ਜਿਹੜੀਆਂ ਔਟਵਾ ਦੀਆਂ ਸੜਕਾਂ ਤੇ ਬੈਠੇ ਨੇ, ਭਾਵੇਂ ਕਿ ਹਾਲਾਤ ਐਮਰਜੈਂਸੀ ਵਾਲੇ ਨਹੀਂ, ਪਰ ਪ੍ਰਦਰਸ਼ਨਕਾਰੀਆਂ ਦੇ ਸਵਾਲਾਂ ਦੇ ਜਵਾਬ ਉੱਥੇ ਨੇ। ਪ੍ਰਦਰਸ਼ਨਕਾਰੀਆਂ ਦੇ ਜਿਹੜੇ ਮੁੱਖ ਕਾਰਜਕਰਤਾ ਸੀ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਹੁਣ ਉਹ ਕਾਰਜਕਰਤਾ ਜਿਹੜੇ ਗ੍ਰਿਫਤਾਰੀਆਂ ਦੇ ਨਾਲ ਨਜਿੱਠ ਰਹੇ ਨੇ ਤੇ ਨਾਲ ਬਹੁਤ ਸਾਰੇ ਹੋਰ ਲੋਕ ਜਿਹੜੇ ਪ੍ਰਦਰਸ਼ਨਕਾਰੀਆਂ ਦੇ ਵਿੱਚ ਜਿਹੜਾ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਸਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਅਲਬਰਟਾ ਦੇ ਵਿੱਚ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਉਹਨਾਂ ਲੋਕਾਂ ਦੇ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਪੁਲਿਸ ਦੀ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ। ਜਿਹੜਾ $30 ਮਿਲੀਅਨ ਆਟਵਾ ਦੇ ਵਿੱਚ ਖਰਚਾ ਆਇਆ, ਉੱਥੋਂ ਦੇ ਟੈਕਸ ਪੇਅਰਾਂ ਤੇ ਇਸ ਦਾ ਕਿਸ ਤਰ੍ਹਾਂ ਦੇ ਨਾਲ ਬੋਝ ਪਵੇਗਾ, ਸਰਕਾਰ ਤੇ ਕਿਸ ਤਰ੍ਹਾਂ ਦੇ ਨਾਲ ਬੋਝ ਪਵੇਗਾ। ਆਟਵਾ ਸਿਟੀ ਫੈਡਰਲ ਸਰਕਾਰ ਜੇ ਆਟਵਾ ਸਿਟੀ ਦੀ ਮਦਦ ਕਰਦੀ ਹੈ ਤਾਂ ਪੂਰੇ ਕੈਨੇਡਾ ਦੇ ਉੱਤੇ ਇਸ ਦਾ ਬੋਝ ਪੈਣਾ ਲਾਜ਼ਮੀ ਹੈ। ਪੂਰੇ ਕੈਨੇਡਾ ਦੇ ਵਿੱਚ ਇਹ ਪ੍ਰਦਰਸ਼ਨ ਹੋ ਰਹੇ ਸੀ। ਹਾਲਾਂਕਿ ਸਰਕਾਰਾਂ ਦੀ ਵੱਖ-ਵੱਖ ਸਰਕਾਰਾਂ ਦੀ ਮੰਗ ਦੇ ਉੱਤੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੀ ਆਵਾਜ਼ ਸੁਣ ਲਈ ਹੈ। ਉਹਨਾਂ ਦੀ ਮੰਗ ਦੇ ਉੱਤੇ ਪ੍ਰਦਰਸ਼ਨਕਾਰੀ ਆਪਣੇ ਰਾਹ ਪਏ, ਆਪਣੇ ਘਰ ਪਏ। ਪਰ ਫਿਰ ਵੀ ਬਹੁਤ ਸਾਰੀਆਂ ਅਜਿਹੀਆਂ ਪ੍ਰੋਵਿੰਸਸ ਨੇ ਜਿੱਥੇ ਇਹ ਪ੍ਰਦਰਸ਼ਨਕਾਰੀ ਅਜੇ ਵੀ ਮੌਜੂਦ ਨੇ। ਚਾਹੇ ਪ੍ਰਦਰਸ਼ਨਕਾਰੀਆਂ ਦੀ ਗਿਣਤੀ ਘਟੀ ਹੈ ਪਰ ਪ੍ਰਦਰਸ਼ਨਕਾਰੀ ਸਾਰੇ ਦੇ ਸਾਰੇ ਆਪਣੇ ਘਰਾਂ ਨੂੰ ਵਾਪਸ ਨਹੀਂ ਪਹੁੰਚੇ। ਇਹ ਸਾਰੇ ਕਦੋਂ ਵਾਪਸ ਪਹੁੰਚਣਗੇ, ਮੰਗਾਂ ਕਦੋਂ ਮੰਨੀਆਂ ਜਾਣਗੀਆਂ, ਕਦੋਂ ਪਾਬੰਦੀਆਂ ਦੇ ਵਿੱਚ ਰਿਲੈਕਸੇਸ਼ਨ ਆਏਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਇਸ ਬਾਰੇ ਜਾਣਕਾਰੀ ਅਸੀਂ ਤੁਹਾਡੇ ਤੱਕ ਇਸੇ ਤਰ੍ਹਾਂ ਪਹੁੰਚਾਉਂਦੇ ਰਹਾਂਗੇ। ਦੇਖਦੇ ਰਹੋ ਸਾਂਝਾ TV ਤੇ ਮੈਨੂੰ ਅਰਸ਼ਦੀਪ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।